محمد بعد جل سارا جا قائم آل محمد بارو آقا دے ظہور و سلامتی واسطے باواز بلند سلامات فرو ذکر پاک دی قبولیت و محنت واسطے باواز بلند سلامات بیماراں دی شفا واسطے سارے مومن بلند آواز نال درود پاک دی تلاوت کرو جویں دربار سونے دربار دے وارث سونے کوشش کرو عادت سمجھ کے نہیں عبادت سمجھ کے کار سمجھ کے نہیں فرض سمجھ کے درود پاک نوں پڑھو جویں چوکاں دا خالق چاہندا ہے کائنات دا سچا بادشاہ تھوڑا میرا پاک امام فرمائندا ہے جو اس مومن دے رزق وچ کمی نہیں آ سکدی جڑا سبھی ذات تے خلوص نیت نال درود پڑھ لے تھوڑے نہیں بھی بیٹھے ڈھیر سارے بیٹھے سلوات دی آواز بہت کم ہے جڑا جیندا ہی بیٹھا ہے تے زبان ہی رکھدا ہے تے صفے اگاں تے بیٹھے تے درود نہیں پڑھدا پیا نال والے کنے درود پڑھن والے کنے پوچھے چا جو ہوں نہ تے میں درود کیویں پڑھنا ہے جنہاں تے اللہ اور ملائکہ درود پڑھ دے پچھوں سارے شیعہ سنی جوان بزرگ میرے عزیز چپ بیٹھے کوشش کرو انہاں رل کے تسیں سارے عبادت کرو بے دلیل عبادت ہے عظیم عبادت ہے یہ وہ عبادت ہے جڑی اللہ عبادت کریندا ہے دو عبادتاں ہیں جڑیاں اللہ کریندا ہے بے دلیل عبادتاں ہیں میرا پتر ہسن والی گل نہیں اللہ ایک تو محمد و اہل بیت محمد تے درود پڑھدا ہے دوجا انہاں دے دشمناں تے لعنت کریندا ہے تے صلوات اونچی آواز نال پڑھدا ہے نعرہ تکبیر نعرہ تکبیر نعرہ رسالت نعرہ رسالت نعرہ حیدری نعرہ حیدری جیندا جیندا علی امام دوہے ہاتھ بلند کر کے اونچی آواز نال نعرہ حیدری زندہ و سلامت رہو یا ہاتھ امام زمانہ دے قدمہ تے لگنے مالک تو کو کہیں کمینے دا محتاج نہ کرے جتنے قدم ٹر کے آئے ہو قدم قدم تے ٹر کے آمن ڈاجر عظیم پاک سیدہ مخدوم ہے کونین حجاب کبریا پاک نبی دی پاک بیٹی تو کو عطا فرماوے آمین سارے آخو مالک کائنات بانی مجلس سیدادہ مولا دے ذاکر سید حسن رضا بخاری مالک انہاں دی صفحہ ادا بچھائی اپنی بارگاہ چ منظور مقبول فرماوے مالک رزق اضافہ فرماوے مالک دن دگنی رات چوگنی ترقی عطا فرماوے مالک کائنات اس دے بزرگاں دے درجات بلند فرماوے آمین نہیں لے آدے بیٹھے یا تا آکھو بھی اسا موئے بیٹھے ہیں اگر جیندے بیٹھے ہو تے زبان رکھ دے ہو تے وقت میں ممبر نبی تے کھڑ کے دعا پہ منگتا تو اسا صفے ادا تے بیٹھے ہو تے ہی گلے نہیں بیٹھے پنجا بارہ چوڑا دی موجودگی چ بیٹھے ہو بندہ جیندا ہی ہوئے تے زبان ہی رکھدا ہوئے تے سا ہی گھندا ہوئے تے وقت مالکاں دے ذکر چ بہ کے آمین نہ آکھے تے او کیڈا بد نصیب انسان ہے جڑا محمد و اہل بیت محمد ذکر دعا منگی میں جتے امین نہ آکھے مالک کائنات ذکر دا صدقہ اس ذکر دے پاک وارثاں دا صدقہ
ਤੁਹਾਕੂ ਮੈਕੂ ਵਾਜਬਾਤ ਅਦਾ ਕਰਨ ਦੀ ਤਾਕਤ ਤੌਫੀਕ ਹਿੰਮਤ ਅਤਾ ਫਰਮਾ। ਦੁਆ ਹੈ ਕਿ ਰਹਿਮਾਨ ਰਹੀਮ ਅੱਲਾ ਕਰੀਮ ਅੱਲਾ 14 ਦਾ ਖਾਲਿਕ ਹਰ ਮੋਮਿਨ ਮਾਤਮੀ ਅਜ਼ਾਦਾਰ ਕੂੰ ਬਲਕਿ ਕਿਉਂ ਨਾ ਆਖਾਂ ਪੂਰੀ ਕਾਇਨਾਤ ਵਿੱਚ ਰੂਹੇ ਜ਼ਮੀਨ ਤੇ ਜਿੱਥ ਜਿੱਥ ਕੋ ਵਲੀ ਉਨ ਵਲੀ ਉੱਲਾ ਪੜ੍ਹਨਾ ਲਹੇ ਬਮਾਏ ਮੈਂ ਹਕੀਰ ਦੇ ਹੱਜੋ ਪਿਆਰਾ ਦੀ ਤੌਫੀਕ ਅਤਾ ਫਰਮਾ। ਮਾਲਕ ਕਾਇਨਾਤ ਦੇ ਜ਼ਿਕਰ ਦਾ ਸਦਕਾ ਇਸ ਜ਼ਿਕਰ ਦੇ ਪਾਕ ਵਾਰਸਾਂ ਦਾ ਸਦਕਾ ਇਸ ਨਾਜ਼ੁਕ ਮੁਸ਼ਕਲ ਦੌਰੇ 'ਚ ਹਰ ਮੋਮਿਨ ਦੀ ਇੱਜ਼ਤ ਉੱਪਰ ਦਾ ਮਹਿਫੂਜ਼ ਫਰਮਾਵੇ। ਦੁਆ ਹੈ ਕਿ ਰਹਿਮਾਨ ਰਹੀਮ ਅੱਲਾ ਕਰੀਮ ਅੱਲਾ ਇਸ ਜ਼ਿਕਰ ਦਾ ਸਦਕਾ ਇਸ ਜ਼ਿਕਰ ਦੇ ਪਾਕ ਵਾਰਸਾਂ ਦਾ ਸਦਕਾ ਹਰ ਮੋਮਿਨ ਮਾਤਮੀ ਅਜ਼ਾਦਾਰ ਜ਼ਾਕਿਰ ਆਲਮ ਖਤੀਬ ਬਲਕਿ ਕਿਉਂ ਨਾ ਆਖਾਂ ਪੂਰੀ ਕਾਇਨਾਤ ਤੇ ਰੂਹੇ ਜ਼ਮੀਨ ਤੇ ਜਿੱਥ ਜਿੱਥ ਕੋ ਵਲੀ ਉਨ ਵਲੀ ਉੱਲਾ ਪੜ੍ਹਨਾ ਲਹੇ ਬਮਾਏ ਮੈਂ ਹਕੀਰ ਦੇ ਇਸ ਜ਼ਿਕਰ ਪਾਕ ਨਾਲ ਜ਼ਿਕਰ ਦੇ ਵਾਰਸਾਂ ਨਾਲ ਔਰ ਇਸ ਮਿੰਬਰ ਪਾਕ ਨਾਲ ਮੁਖਲਿਸ ਹੋਣ ਦੀ ਤੌਫੀਕ ਅਤਾ ਫਰਮਾਏ। ਜਿਹੜਾ ਆਪਣੇ ਆਪ ਕੋ ਮੁਸਲਮਾਨ ਸੜਵੈਂਦਾ ਹੈ ਮੋਮਿਨ ਸੜਵੈਂਦਾ ਹੈ ਅਲੀ ਵਾਲਾ ਸੜਵੈਂਦਾ ਹੈ ਹੁਸੈਨੀ ਸੜਵੈਂਦਾ ਉਹ ਸੈਯਦ ਹੈ ਤੇ ਭਾਵੇਂ ਗੈਰ ਸੈਯਦ ਹੈ ਉਹ ਬਾਨੀ ਜੇ ਮਜਲਿਸ ਜ਼ਾਕਿਰ ਆਲਮ ਖਤੀਬ ਹੈ ਜਿਹੜਾ ਇਹ ਜ਼ਿਕਰ ਨਾਲ ਡੂ ਨੰਬਰੀ ਕਰੇਂਦਾ ਹੈ ਇਸ ਮਿੰਬਰ ਨਾਲ ਡੂ ਨੰਬਰੀ ਕਰੇਂਦਾ ਹੈ ਮਿੰਬਰ ਦੇ ਵਾਰਸਾਂ ਨਾਲ ਡੂ ਨੰਬਰੀ ਕਰੇਂਦਾ ਹੈ ਉਹਦੇ ਤੇ ਲਾਨਤ ਬੇਸ਼ੁਮਾਰ। ਅਗਰ ਤੁਸਾਂ ਨਾਰਾਜ਼ ਨਾ ਥੀ ਉਹ ਤਾਂ ਬਲਕਿ ਮੈਂ ਕਿਉਂ ਨਾ ਖਾਉਂਦਾ ਅੱਲਾ ਦੀ ਕਾਇਨਾਤ ਚ ਪਿਓ ਹੀ ਕੋਈ ਨਹੀਂ ਜਿਹੜਾ ਰਸੂਲ ਦੇ ਪੁੱਤਰ ਨਾਲ ਡੂ ਨੰਬਰੀ ਕਰੇ। ਸਲਵਾਤ ਉੱਚੀ ਆਵਾਜ਼ ਨਾਲ ਪੜ੍ਹ ਪੁੱਛਾ ਕਿਸੀ ਵਲੀ ਸੇ ਜਬ ਰੁਤਬਾ ਬਤੂਲ ਕਾ ਜਿੰਦਾ ਸਲਾਮਤ ਰਹੋ ਮਾਲਕ ਤੋਂ ਕੋ ਆਪਣੀ ਹਿਫਜ਼ ਅਮਾਨ ਚ ਰੱਖੀ ਜਿੱਤ ਪੈਰ ਹੋਣੇ ਉੱਥਾਂ ਹੀ ਖੈਰ ਹੋਣੇ ਸਰ ਨਹੀਂ ਲਾਉਣਾ ਬਈ ਜ਼ੁਬਾਨ ਨਾਲ ਬੋਲਣਾ ਏਡੀ ਸਰਦੀ ਨਹੀਂ ਜਿਹੜੀ ਸਰਦੀ ਤੁਸੀਂ ਮਹਿਸੂਸ ਕੀਤੀ ਬੈਠੇ ਹੋ। ਇੱਥਾਂ ਬੋਲਣ ਨਾਲ ਬੰਦੇ ਦੇ ਗੁਨਾਹ ਮਾਫ਼ ਹੁੰਦੇ ਨੇ ਗੁਨਾਹ ਮਾਫ਼ ਹੁੰਦੇ ਨੇ ਮਾਂ ਦੀ ਸ਼ਰਾਫਤ ਦੀ ਗਵਾਹੀ ਮਿਲਦੀ ਹੈ ਹਲਾਲੀ ਅਤੇ ਹਰਾਮੀ ਦੀ ਪਹਿਚਾਣ ਆਉਂਦੀ ਹੈ। ਜ਼ੁਬਾਨ ਨਾਲ ਬੋਲਣੇ ਸਰ ਨਹੀਂ ਹਿਲਾਉਣਾ ਪੁੱਛਾ ਕਿਸੀ ਵਲੀ ਸੇ ਜਬ ਰੁਤਬਾ ਬਤੂਲ ਕਾ ਪੁੱਛਾ ਕਿਸੀ ਵਲੀ ਸੇ ਉਹ ਜਿਹੜੇ ਪਿੱਛੋਂ ਤਾਈਂ ਬੈਠੇ ਹੋ ਅਗਰ ਮੇਰੀ ਆਵਾਜ਼ ਤੁਹਾਡੇ ਕੰਨਾਂ ਤੱਕ ਪਹੁੰਚਦੀ ਪਈ ਹੈ ਪੁੱਛਾ ਕਿਸੀ ਵਲੀ ਸੇ ਜਬ ਰੁਤਬਾ ਸੈਯਦਾ ਕਾ ਵੋ ਸਰ ਝੁਕਾ ਕੇ ਬੋਲਾ ਕੇ ਮੈਂ ਨਹੀਂ ਹੂੰ ਖੁਦਾ ਵੋ ਸਰ ਝੁਕਾ ਕੇ ਬੋਲਾ ਕਿ ਮੈਂ ਨਹੀਂ ਹੂੰ ਖੁਦਾ ਆਊਜ਼ ਬਿੱਲਾਹ ਮੇਰਾ ਸ਼ੈਤਾਨ ਲਈਮ ਰਜੀਮ ਬਿਸਮਿਲ੍ਲਾਹ ਅਲਹਮਦੁਲਿਲ੍ਲਾਹ ਰੱਬਿਲ ਆਲਮੀਨ ਮੁਤਕੀਨ ਵਲ ਜੰਨਤ ਮੁਮਿਨੀਨ ਵਨਾਰ ਲਿਲ ਕਾਫਰੀਨ
الموفقين بشمار. الصلاه والسلام على من كان نبيا وآدم بين الماء والتين بلند لارنا الصلوات کوشش کرو بھی ایک دفعہ سارے مومن مل کے اونچی آواز نال صلوات پڑھو سید سکلا حسن والحسین ابل قاسم محمد المصطفی نبی دی عظمت بلند صلوات اللہ افضل من عبادت سکلائن اے سیدہ مخدومہ کیا ہے اے سیدہ مخدومہ ہن تہاڈا قصور نہیں تساں سن دیو ٹیم اٹا ہائے ہائے ماشاءاللہ جی ماشاءاللہ ہن ضروری نہیں جو میں پاک بی بی دا ایتھا نام چاواں جے شعر قصیدہ لکھا ہے ہوں پاک سیدہ دا ایتھا نام آندا ہے لیکن میں سید دا عقیدہ ہے میرا ایمان ہے میرا یقین ہے جو میں ہوں پاک مخدومہ حجاب کبریا دا نام سپیکر تے کیویں چاہاں جانے تے دروازے تے ہوندا سرکا بابا رک ویندا اے سیدہ مخدومہ معصوم زکیا ہے اے سیدہ مخدومہ بہت پرانا قصیدہ دعوے نال تا میں نہیں آکھ سکدا لیکن اے میں آکھاں بھی یہ 45-50 سال پہلے دا لکھا ہے تے ایندے چ کوڑ کوئی نہیں
ਜੋ ਇਹ 74-75 ਕਸੀਦਾ ਮੈਂ ਸੁਣਿਆ ਜ਼ਾਕਰਾਂ ਬਜ਼ੁਰਗਾਂ ਕਨੇ ਤੇ ਮੈਂ ਪੜ੍ਹਦਾ ਰਿਹਾ। ਇਹ ਹੁਣ 2022 ਹੈ। ਐ ਸੈਯਦਾ ਮਖਦੂਮਾ ਮਾਸੂਮ ਜ਼ਕੀਆ ਹੈ, ਐ ਸੈਯਦਾ ਮਖਦੂਮਾ ਮਾਸੂਮ ਜ਼ਕੀਆ ਹੈ, ਐ ਸੈਯਦਾ ਮਖਦੂਮਾ ਮਾਸੂਮ ਜ਼ਕੀਆ ਹੈ। ਅੱਲਾ ਹੈ ਵਲੀ ਜਿਸ ਕਾ, ਅੱਲਾ ਹੈ ਵਲੀ ਜਿਸ ਕਾ, ਸਖੀ ਬਲੀਆ ਚੁੱਪ ਕਰਕੇ ਬੈਠਾ ਰਹਾ, ਮੈਂ ਮਿੰਬਰ ਨਾ ਛੋੜ ਦੇਵਾ। ਐ ਸੈਯਦਾ ਮਖਦੂਮਾ ਹਾਜ਼ਰੀ ਜ਼ਰੂਰੀ ਆਈ, ਲੇਕਿਨ ਮੈਂ ਰਾਤ ਤੋਂ ਸਖਤ ਤਕਲੀਫ ਨਾਲ ਹਾਂ ਔਰ ਮੈਂ ਸਾਰੀ ਰਾਤ ਬੁਖਾਰ ਹੀ ਰਹੀ ਹੈ ਔਰ ਮੈਂ ਬੁਖਾਰ ਦੀ ਹਾਲਤ 'ਚ ਸਫ਼ਰ ਕੀਤਾ ਹੈ। ਅਤੇ ਮੌਲਾ ਈ ਜ਼ਿਕਰ ਦਾ ਸਦਕਾ ਥੋਕੂ ਹੱਜੋ ਜ਼ਿਆਰਾ ਦੀ ਤੋਫੀਕ ਅਤਾ ਫਰਮਾਵੇ। ਮੈਂ ਸਈਅਦ ਤੁਹਾਡੇ ਹੱਕ 'ਚ ਦੁਆ ਕਰੇ ਸਾਂ, ਤੁਸੀਂ ਮੇਰੇ ਹੱਕ 'ਚ ਦੁਆ ਕਰਿਆ ਜੋ ਮੈਂ ਸੁਬਹੋ ਮਾਲਕਾਂ ਦੇ ਸਜਦੇ ਸਲਾਮ ਲਈ ਵਹਿੰਦਾ ਪਿਆਂ। ਬਲਕਿ ਇੰਝ ਕਿਉਂ ਨਾ ਆਖਾਂ, ਉਹਨਾਂ ਦੇ ਸਜਦਾ ਸਲਾਮ ਕਰਨ ਵਹਿੰਦਾ ਪਿਆਂ ਜਿਨ੍ਹਾਂ ਅੱਲਾ ਕੋ ਅੱਲਾ ਸੜਵਾ। ਐ ਸੈਯਦਾ ਮਖਦੂਮਾ ਮਾਸੂਮ ਜ਼ਕੀਆ ਹੈ, ਇੱਕ ਤਕਲੀਫ ਦੀ ਵਜ੍ਹਾ ਤੋਂ ਸਿਹਤ ਦੀ ਵਜ੍ਹਾ ਤੋਂ ਠੀਕ ਮੰਜੇ ਅਤੇ ਉਹ ਬਰਦਾਸ਼ਤ ਕਰਨਾ। ਐ ਸੈਯਦਾ ਮਖਦੂਮਾ ਮਾਸੂਮ ਜ਼ਕੀਆ ਹੈ, ਅੱਲਾ ਹੈ ਵਲੀ ਜਿਸ ਕਾ, ਸੈਯਦਾ ਮਖਦੂਮਾ ਮਾਸੂਮ ਜ਼ਕੀਆ ਹੈ। ਜ਼ਮੀਨ ਨਾਲ ਮੈਂ ਲੁਕੀ ਪਏ ਨਾਲ ਵਾਲੇ ਬੰਦੇ ਦਾ ਹੱਥ ਪਕੜ ਪਏ, ਜਿਹੜੇ ਫਖਰ ਤੇ ਨਾ ਰਹੀ ਚੁੱਪ ਤੇ ਨਾ ਰਹੀ, ਮੈਂ ਗੁਮਦੀਨੇ ਵਾਲਿਆਂ ਦੀ ਕਰੀਮੀ ਤੇ ਤਰਸ ਲੱਜ ਪਾਲੀ ਤੇ ਨਾ ਰਹੇ, ਉਹਨਾਂ ਤੇ ਨਾ ਰਹੇ ਜਿਨ੍ਹਾਂ ਕੋ ਅੱਲਾ ਛਡਵਾਏ। ਤੇਰਾ ਬਾਬਾ ਰਸੂਲ ਅੱਲਾ, ਫੈਸਲਾਬਾਦ ਦੇ ਇਲਾਕੇ ਵਾਲਾ ਕਸਮ ਚਾਹਵੇ ਜੋ ਸ਼ਬੀਰ ਬੁਖਾਰੀ ਦੇ ਬਾਰੇ ਚ ਨਹੀਂ ਬੋਲਣਾ। ਤੇਰਾ ਬਾਬਾ ਰਸੂਲ ਅੱਲਾ, ਇਹ ਵੀ ਬਰਦਾਸ਼ਤ ਦਾ ਮਾਦਾ ਅੱਲਾ ਯਾਰ ਮੈਡੋ ਦੇਖੇ। ਤੇਰਾ ਬਾਬਾ ਰਸੂਲ ਅੱਲਾ, ਤੇਰਾ ਬਾਬਾ ਰਸੂਲ ਅੱਲਾ, ਸ਼ੌਹਰ ਹੈ ਵਲੀ ਅੱਲਾ, ਤੇਰਾ ਬਾਬਾ ਰਸੂਲ ਅੱਲਾ,
بل خصوص جڑے میرے سنی بزرگ بھیرا پوت تشریف فرماؤ تساں توجہ کرنی ہے تے دعا کرنی ہے جو رحمت کل دی پاک بیٹی حجاب کبریا کس عزت و عصمت دی مالک ہے تیرا بابا رسول اللہ پوتر میرے دیکھیں شوہر ہے ولی اللہ حسنین سے قائم تک شاہد ہے کلام اللہ حسنین سے قائم تک بارہویں تک شاہد ہے کلام اللہ ہر ایک پسر تیرا ہر ایک پسر تیرا بخشش کا ذریعہ زندگی دراز کری مولا تیری نظر نیاز قبول کرے ایڈی سردی تکلیف ہی کیتی ہے تے یا تو تینا نال صلاح کرے اے ہن سردی اے چاکسن بھی اساں نیاز اٹھ کے دیسوں ہاں تے اے چادر چو ہاتھ کڈنا ایڈی سردی اچ چلو باہر والے جڑے ممبر دے نیڑے نیڑے سید بیٹھے تے مولا دے ذاکر بیٹھے نا میں نا کنے چا گھنسا صلوات پڑھو اچھی آواز نال تیرا بابا رسول اللہ شوہر ہے ولی اللہ حسنین سے قائم تک شاہد ہے کلام اللہ ہر ایک پسر تیرا بخشش کا ذریعہ ہے اے سیدہ مخدومہ معصوم زکیہ پہلے گزارش کیتی ہے جو سخت تکلیف نال آواز ٹھیک نہیں بخاری ہے لیکن تو سا امتحان گھنڈے بیٹھے ہو میں بار بار پیادا تے کو چوب تے نازے میں کمدینے علی کریمی تے نازے میں پیادا تو جانے رسالت ہے تو ہی روح نبوت ہے تو جانے رسالت ہے سیاد تو روح نبوت ہے اللہ کی قسم تو ہی خاتون قیامت ہے اللہ کی قسم تو ہی خاتون قیامت میں نہیں پیادا اللہ دا نبی پیادا ہے میں شافیع محشر ہوں تو میری شفیع ہے اے سیدہ مخدومہ تساں جیو سدا جیو ہمیشہ جیو جت پیر امنے اتھا ہی خیر امنے مالک دا سایہ سر پہ امنے اتر اوکھا کامے تو جانے رسالت ہے اے ما
ਮੱਖੂਆਣੇ ਵਾਲੇ ਹੋ ਮਾਸ਼ਾਅੱਲਾ ਮਾਸ਼ਾਅੱਲਾ ਇਹ ਲੱਖੂਆਣਾ ਤੇ ਕੱਕੂਆਣਾ ਉਹਨਾਂ ਸੈਦਾਂ ਕਨੂੰ ਨਿਆਦ ਮੁਸ਼ਤਾਕ ਮਿੰਬਰ ਤੇ ਨਹੀਂ ਪੀ ਆਉਂਦੀ ਹੈ ਕਦਾਂ ਤੂੰ ਜਾਣੇ ਰਿਸਾਲਤ ਹੈ ਤੂੰ ਰੋਹੇ ਨਬੂਵਤ ਹੈ ਤੂੰ ਜਾਣੇ ਰਿਸਾਲਤ ਹੈ ਤੂੰ ਰੋਹੇ ਨਬੂਵਤ ਹੈ ਤੂੰ ਜਾਣੇ ਰਿਸਾਲਤ ਹੈ ਤੂੰ ਰੋਹੇ ਨਬੂਵਤ ਹੈ ਤੂੰ ਜਾਣੇ ਰਿਸਾਲਤ ਹੈ ਅੱਲਾਹ ਕੀ ਕਸਮ ਖਾਤੂਨ ਕਿਆਮਤ ਹੈ ਅੱਲਾਹ ਕੀ ਕਸਮ ਖਾਤੂਨ ਕਿਆਮਤ ਹੈ ਮੈਂ ਸ਼ਾਫੀ ਮਹਸ਼ਰ ਜੀਂਦੇ ਰਹੋ ਜ਼ਿੰਦਾ ਸਲਾਮਤ ਰਹੋ ਮੌਲਾ ਤੁਹਾਡੀ ਨੌਕਰੀ ਕਬੂਲ ਫਰਮਾਵੇ ਪਰੇਸ਼ਾਨ ਤਾਂ ਨਹੀਂ ਥੀ ਗਏ ਕਿਉਂ ਬਾਈ ਮੌਲਾ ਥੋਕਵਾ ਆਪਣੀ ਹਿਫਜ਼ ਅਮਾਨ ਚ ਰੱਖੇ ਇਹ ਜ਼ਿਕਰ ਦਾ ਸਦਕਾ ਇਸ ਜ਼ਿਕਰ ਦੇ ਪਾਕ ਵਾਰਸਾਂ ਦਾ ਸਦਕਾ ਮਾਲਕ ਏ ਕਾਇਨਾਤ ਹਰ ਅਲੀ ਉਨ ਵਲੀ ਉਲਾ ਪੜ੍ਹਨ ਵਾਲੇ ਬਮਾਇ ਮੈਂ ਹਕੀਰ ਦੇ ਮੌਲਾ ਦੇ ਜ਼ਾਕਿਰ ਸੈਯਦ ਗੈਰ ਸੈਯਦ ਬਾਨੀ ਮਜਲਿਸ ਮਾਲਕ ਆਪਣੀ ਹਿਫਜ਼ ਅਮਾਨ ਚ ਰੱਖੇ ਮਾਲਕ ਸਾਕੂ ਇਸ ਲਾਇਕ ਬਣਾਵੇ ਇਸ ਕਾਬਿਲ ਬਣਾਵੇ ਬਮਾਇ ਮੈਂ ਹਕੀਰ ਦੇ ਅਸਾਂ ਇਸ ਲਾਇਕ ਬਣ ਮੰਜੀਏ ਇਸ ਕਾਬਿਲ ਬਣ ਮੰਜੀਏ ਜੋ ਸਾਡੇ ਵਾਰਿਸ ਪਾਕ ਮਾਲਕ ਪਾਕ ਦਾ ਜ਼ਹੂਰ ਹੋਵੇ ਅਤੇ ਅਸੀਂ ਆਪਣੇ ਮਾਲਕ ਦੀ ਜ਼ਿਆਰਤ ਕਰ ਸਕੀਏ ਸਾਡੀਆਂ ਅੱਖਾਂ ਇਸ ਕਾਬਿਲ ਹੋਣ ਜੋ ਅਸੀਂ ਮੌਲਾ ਦਾ ਦੀਦਾਰ ਕਰ ਸਕੀਏ ਔਰ ਉਹਨਾਂ ਦੀ ਨਾਲਾਇਨ 'ਤੇ ਬੋਸਾ ਦੇ ਸਕੀਏ ਸਲਵਾਤ ਪੜ੍ਹੋ ਉੱਚੀ ਆਵਾਜ਼ ਨਾਲ ਅੱਛਾ ਵਾਹ ਵਾਹ ਇਲਾਹੀ ਆਮੀਨ ਹੋ ਜੇ ਹੁਸੈਨ ਨਾ ਹੋਣਾ ਸਖਤ ਤਕਲੀਫ ਨਾਲ ਹੋ ਜੇ ਹੁਸੈਨ ਨਾ ਹੋਣਾ ਹਰ ਪਾਸੇ ਰਾਮ ਰਾਮ ਹੋਣਾ ਜੇ ਹੁਸੈਨ ਨਾ ਹੋਣਾ ਸਦਾ ਜੀਓ ਸਦਾ ਹਮੇਸ਼ਾ ਜੀਓ ਹੋ ਜੇ ਹੁਸੈਨ ਨਾ ਹੋਣਾ ਹਰ ਪਾਸੇ ਰਾਮ ਰਾਮ ਹੋਣਾ ਜੇ ਹੁਸੈਨ ਨਾ ਹੋਣਾ ਹਰ ਪਾਸੇ ਰਾਮ ਰਾਮ ਹੋਣਾ ਜੇ ਹੁਸੈਨ ਨਾ ਹੋਣਾ ਹਰ ਪਾਸੇ ਰਾਮ ਰਾਮ ਹੋਣਾ ਜੇ ਹੁਸੈਨ ਨਾ ਹੋਣਾ ਹਰ ਪਾਸੇ ਰਾਮ ਰਾਮ ਹੁੰਦਾ ਜੇ ਹੁਸੈਨ ਨਾ ਹੁੰਦਾ ਹਰ ਪਾਸੇ ਰਾਮ ਰਾਮ ਹੁੰਦਾ ਜੇ ਹੁਸੈਨ ਨਾ ਹੁੰਦਾ ਬਿੰਦੇ ਕੀ ਜੇ ਦੇਰ ਨਹੀਂ ਕਰੀਦੀ
ਡਾ ਦੁਨੀਆ ਤੇ ਸੱਤਰ ਆਖਰਤ ਸਜਾਦਾ ਲਿਓ ਸਰ ਚਾਹ ਤੇ ਮੈਨੂੰ ਦੇਖੋ ਮੈਂ ਪਿਆਦਾ ਜੇ ਹੁਸੈਨ ਨਾ ਹੁੰਦਾ ਹਰ ਪਾਸੇ ਰਾਮ ਰਾਮ ਹੁੰਦਾ ਜੇ ਹੁਸੈਨ ਨਾ ਹੁੰਦਾ ਹਰ ਪਾਸੇ ਰਾਮ ਰਾਮ ਹੁੰਦਾ ਯਾਸੀਨ ਜੇ ਹੁਸੈਨ ਨਾ ਹੁੰਦਾ ਲੋਕ ਨਾ ਮੇਰਾ ਪੁੱਤਰ ਲੋਕ ਨਾ ਇਹ ਨਹੀਂ ਹੋ ਸਕਦਾ ਇਹ ਮੱਕੂਆਣੇ ਦੇ ਖਰ ਤਾਂ ਮੈਂ ਕਹਿੰਦੇ ਨਹੀਂ ਨਾ ਲੁਕ ਸਕਦੇ ਉੱਥੇ ਤਾਂ ਜ਼ਮੀਨ ਤੇ ਬਹਿ ਕੇ ਲੁਕੋ ਨੀਵੇਂ ਲੁਕ ਸਕਦੇ ਸੱਤਾਂ ਜ਼ਮੀਨਾਂ ਦੀ ਤਹਿ ਚ ਵੜ ਵੰਜੋ ਮੈਂ ਕਹਿੰਦੇ ਨੀਵੇਂ ਲੁਕ ਸਕਦੇ ਕਿਉਂ ਜੋ ਗਾਦੀ ਦੇ ਆਕਾ ਮੌਲਾ ਹੁਸੈਨ ਨਬੀਆਂ ਦੇ ਮੁਸ਼ਕਲ ਕੁਸ਼ਾ ਦੇ ਬਚੜੇ ਦਾ ਬਲਕਿ ਇੰਜ ਕਿਉਂ ਨਾ ਆਖਾਂ ਅੱਲਾ ਦੀ ਆਬਰੂ ਦੇ ਮੁਹਾਫਿਜ਼ ਹੁਸੈਨ ਦਾ ਮੈਨੇ ਤੇ ਤਰਸਈ ਵਾਸਤੇ ਪਿਆ ਦਾ ਜੇ ਹੁਸੈਨ ਨਾ ਹੁੰਦਾ ਹਰ ਪਾਸੇ ਰਾਮ ਰਾਮ ਹੁੰਦਾ ਜੇ ਹੁਸੈਨ ਨਾ ਹੁੰਦਾ ਹਰ ਪਾਸੇ ਰਾਮ ਰਾਮ ਹੁੰਦਾ ਜੇ ਹੁਸੈਨ ਨਾ ਹੁੰਦਾ ਹਰ ਪਾਸੇ ਰਾਮ ਰਾਮ ਹੁੰਦਾ ਜੇ ਹੁਸੈਨ ਨਾ ਹੁੰਦਾ ਸੌਂਡਲਾ ਜ਼ਿੰਦਗੀ ਦਰਾਦ ਹੋ ਵੀ ਗਾਦੀ ਦਾ ਬਾਬਾ ਰਾਵੀ ਹੋ ਵੀ ਅਕਬਰ ਦਾ ਬਾਬਾ ਤੇ ਕੋਈ ਜੰਨਤ ਚ ਸੱਡੇ ਮੌਲਾ ਜ਼ਿੰਦਗੀ ਦਰਾਦ ਕਰੀ ਬਗਲੇ ਚ ਹੱਥ ਕੱਢ ਸਰ ਤੋਂ ਟੋਪੀ ਲਹਾ ਤੇ ਸੌਣ ਦੀ ਆਵਾਜ਼ ਖੋਲ ਬੁਖਾਰੀ ਸੈਯਦਾਂ ਦੁਆ ਕਰੇ ਥਾਂ ਈਰਾਨ ਇਰਾਕ ਸ਼ਾਮ ਤੇਰੇ ਹੱਕ ਚ ਦੁਆ ਕਰੇ ਸਾਈ ਵਾਸਤੇ ਪਿਆਦਾ ਜੇ ਹੁਸੈਨ ਨਾ ਹੁੰਦਾ ਹਰ ਪਾਸੇ ਰਾਮ ਰਾਮ ਹੁੰਦਾ ਜੇ ਹੁਸੈਨ ਨਾ ਹੁੰਦਾ ਹਰ ਪਾਸੇ ਰਾਮ ਰਾਮ ਹੁੰਦਾ ਜੇ ਹੁਸੈਨ ਨਾ ਹੁੰਦਾ ਹਰ ਪਾਸੇ ਰਾਮ ਰਾਮ ਹੁੰਦਾ ਜੇ ਹੁਸੈਨ ਨਾ ਹੁੰਦਾ ਹਰ ਪਾਸੇ ਰਾਮ ਰਾਮ ਹੁੰਦਾ ਜੇ ਹੁਸੈਨ ਨਾ ਹੁੰਦਾ ਹਰ ਪਾਸੇ ਰਾਮ ਰਾਮ ਜਾਗੇ ਹੋ ਜੇ ਹੁਸੈਨ ਨਾ ਹੁੰਦਾ ਹਰ ਪਾਸੇ ਰਾਮ ਰਾਮ ਹੁੰਦਾ ਸਭ ਬਲੀ ਮੁਕਵੈਨੇ ਨਬੀ ਜਾਗਤੇ ਨਾ ਹੁੰਦੇ ਉਹਨੂੰ ਅੱਲਾ ਕੌਣ ਕਹਿੰਦਾ ਜੇ ਹੁਸੈਨ ਨਾ ਹੁੰਦਾ ਹਰ ਪਾਸੇ ਰਾਮ ਰਾਮ ਹੁੰਦਾ ਜੇ ਹੁਸੈਨ ਨਾ ਸਲਾਮਤ ਰਹੋ ਜੀ ਸੈਯਦਾ ਹੋ ਜੇ ਹੁਸੈਨ ਨਾ ਹੁੰਦਾ ਮੈਂ ਪਿਆਦਾ ਸਾਹਿਬ ਨੇ ਮਰੀਮ ਨੇ ਮੁਰਦੋ ਕੋ ਜ਼ਿੰਦਾ ਆਓ ਬਿਸਮਿਲਾ ਕਰ ਦਿਆ ਏਕ ਦੋ ਕਾ ਜ਼ਿਕਰ ਕਿਆ ਲੱਖੋਂ ਕੋ ਜ਼ਿੰਦਾ ਬੋਲੋ ਮੇਰੇ ਨਾਲ ਬੋਲ ਸਕਦੇ ਹੋ ਤਾਂ ਇੱਕ ਦੋ ਕਾ ਜ਼ਿਕਰ ਕਿਆ ਲੱਖੋਂ ਕੋ ਜ਼ਿੰਦਾ ਕਰ ਦਿਆ ਮੈਂ ਪਿਆਦਾ ਇਨਸਰਾ ਦੀ ਔਰ ਕੌਮੀ ਕਾਇਦ ਮੈਂ ਕੁਛ ਫਰਕ ਹੈ ਮੱਕੂਆਣਾ ਲਾਲ ਰਸ਼ੀਆ ਸੁਣੀ ਸਾਦਾਤ ਗੈਰੇ ਸਾਦਾਤ ਗਾਜ਼ੀ ਦੇ ਆਕਾ ਨੇ ਕੌਮੋਂ ਕੋ ਜ਼ਿੰਦਾ ਕਰ ਦਿਆ ਜੇ ਹੁਸੈਨ ਨਾ ਹੁੰਦਾ ਹਰ ਪਾਸੇ ਰਾਮ ਰਾਮ ਹੁੰਦਾ ਜੇ ਹੁਸੈਨ ਨਾ ਹੁੰਦਾ ਹਰ ਪਾਸੇ ਰਾਮ ਰਾਮ ਹੁੰਦਾ ਜੇ ਹੁਸੈਨ ਨਾ ਹੁੰਦਾ ਹਰ ਪਾਸੇ ਰਾਮ ਰਾਮ ਹੁੰਦਾ ਜੇ ਹੁਸੈਨ ਨਾ ਹੁੰਦਾ
पासे राम राम होना जे हुसैन न होना हर पासे राम राम होना जे हुसैन न होना सैयदा दे अगे ਸੈਨ ਰਾਜ਼ੀ ਹੋਵਣੇ ਹਿੰਮਤ ਨਹੀਂ ਤਾਕਤ ਨਹੀਂ ਹਿਕ ਦਾ ਹਿਕ ਵਾਇਣ ਮਿੰਬਰ ਮੌਲਾ ਦੇ ਆਪਣੇ ਅਜ਼ੀਮ ਜ਼ਾਕਿਰ ਦੇ ਹਵਾਲੇ ਕੌਣ ਹੁਸੈਨ ਸ਼ੀਆਂ ਜੀ ਮੈਂ ਬਿਸਮਿਲ੍ਲਾ ਕਰਾਂ ਸੈਯਦਾਲੇ ਦੀ ਗੱਲ ਤੁਸੀਂ ਸੁਣੀ ਅਦੇ ਹਿਕਲਾ ਚਾਮਣੀ ਸੌਖੀ ਆਉਣੀ ਲੇਕਿਨ ਉਹ ਗਰੀਬ ਉਹ ਮਜ਼ਲੂਮੇ ਉਹ ਮੁਸਾਫਿਰੇ ਅੱਲਾ ਰਾਜ਼ੀਏ ਜੈ ਕਤਰ ਲਾਸ਼ ਚਾਈਏ ਵੈਣ ਕਰਕੇ ਰੋਮਨ ਵਾਲੀ ਦੀਆਂ ਰੀਆਂ ਦੀ ਸੁਨਤ ਵੈਨ ਕਰਕੇ ਰੋਮਨ ਵਾਲੀ ਦੀਆਂ ਰੀਆਂ ਦੀ ਸੁਨਤ ਹਰ ਅਲਾਦਾਰ ਦਾ ਨੌਕੇਰਾ ਹਰ ਮਾਤਮੀ ਦਾ ਨੌਕੇਰਾ ਗੈਰ ਮੈਂ ਬਿਸਮਿਲ੍ਲਾ ਕਰਾਂ ਮੇਰਾ ਪੁੱਤਰ ਮਾਂ ਪਿਓ ਕੋ ਨਸੀਬ ਹੋਵੇ ਤੁਸਾਂ ਤਾਂ 1400 ਸਾਲਾਂ ਦੇ ਬਾਅਦ ਮੇਰੀ ਜ਼ੁਬਾਨ ਚ ਸੁਣ ਕੇ ਰੋਂਦੇ ਪਏ ਹੋ ਮਾਤਮ ਕਰਦੇ ਪਏ ਹੋ ਸੈਯਦਾ ਦੇ ਸਵਾਲ ਕੀਤਾ ਜੋ ਲਾਸ਼ ਇੱਕ ਚਾਵਣੀ ਸੌਖੀ ਆਉਣੀ ਹੈ ਮਾਤਮ ਕਬੂਲ ਹੋਣੇ ਜੀ ਕਰਾਂ ਨੌਕੇਰਾ ਲੱਖ ਦਫਾ ਆਖਾਂ ਇੱਕ ਨਹੀਂ ਦੋ ਨਹੀਂ ਤ੍ਰੈ ਨਹੀਂ ਪੰਜ ਨਹੀਂ ਕਤਰ ਲਾਸ਼ ਚਾਹੀਏ ਛੜੀਆਂ ਲਾਸ਼ਾਂ ਨਹੀਂ ਉਹ ਜਵਾਨ ਭਤਰੀ ਜੇ ਦੀ ਲਾਸ਼ ਦੇ ਟੁਕੜੇ ਚੁਣੇ ਟੁਕੜਾ ਚੁਣਦਾ ਜੋਲੀਏ ਚ ਪੈਂਦਾ ਹੱਕਲ ਮਾਰ ਕੇ ਆਦੇ ਹੱਸਣ ਫਿਰਾ ਮੈਂ ਤੇ ਨਾਰਾਜ਼ ਨਾ ਹੌਸਲਾ ਹੌਸਲਾ ਮੇਰਾ ਪੁੱਤਰ ਹੌਸਲੇ ਨਾਲ ਹੌਸਲਾ ਮਿਆ ਦੇ ਹੁਸੈਨ ਜੀ ਬਿਸਮਿਲ੍ਲਾ ਕਰਾਂ ਚਿੱਠੀ ਡਾਲੀ ਵਾਲਾ ਜੀ ਮੈਂ ਬਿਸਮਿਲ੍ਲਾ ਕਰਾਂ ਮਾਤਮ ਕਬੂਲ ਹੋਵੀ ਤੇਰੀ ਗੱਲ ਨਾ ਮੋਮਣਾ ਤੇ ਪੁੱਛੇ ਨਾ ਮੌਲਾ ਦੇ ਲਾਕਰ ਤੇ ਪੁੱਛੇ ਨਾ ਮੋਸੇ ਨਵਾਸ ਮੋਮਿਨ ਮੂੰਹ ਤੇ ਮਾਤਮ ਕਰਕੇ ਤੇ ਹੁਸੈਨ ਚੋਖਾ ਚਿਰ ਜੀਵਣਾ ਕੋਈ ਨਹੀਂ ਅਕਬਰ ਦੀ ਲਾਜ ਦੇ ਬਾਅਦ ਹੁਸੈਨ ਤਾਂ ਉਹੀ ਇਹਨਾਂ ਦਾ ਮੁੱਕ ਗਈ ਆਈ ਜਦੋਂ ਪੋਤਰ ਦੀ ਲਾਜ ਹਾਰ ਗਈ ਆਈ ਕਹਿਲੇ ਸੱਜੇ ਟੁਰ ਵੈਂਦਾ ਕਹਿਲੇ ਖੱਬੇ ਟੁਰ ਵੈਂਦਾ ਸਰ ਚਾਹ ਤੇ ਮੈਨੂੰ ਡੇਕ ਇਵੇਂ ਰੇਤ ਹੱਥ ਮਾਰ ਕੇ ਆਦੇ ਕਿਥ ਲੱਥਾਂ ਓ ਮੇਰੀ ਭੇਣ ਦਾ ਪੋਰਿਆ ਆਦੇ ਜਵਾਬ ਲੈ ਮੇਰੇ ਨਾਨੇ ਦੀਆਂ ਸ਼ਕਲਾਂ ਵਾਲਾ ਜਿਹੜਾ ਆਦੇ ਜਵਾਬ ਦੇ ਮੇਰੀ ਕਮਰ ਤਰੁੱਟ ਹੌਸਲਾ ਹੌਸਲਾ ਮੇਰਾ ਪੁੱਤਰ ਹੌਸਲੇ ਨਾਲ ਹੌਸਲੇ ਨਾਲ ਜੀ ਕਰਾਂ ਮੇਰਾ ਪੁੱਤਰ ਮੈਨੂੰ ਦੇਖੋ ਤੁਹਾਡੀ ਮਿਹਨਤ ਕਰੇ ਸਾਂ ਰੋਵੋ ਬੇਸ਼ੱਕ ਵੱਡੇ ਮੂੰਹ ਤੇ ਮਾਤਮ ਕਰਨ ਸਾਰ ਤੇ ਮਾਤਮ ਕਰਨ ਮੈਂ ਉਹਨਾਂ ਕੋ ਨਹੀਂ ਹੱਥ ਗੇੜਦਾ ਜਿਹੜੇ ਤੁਸਾਂ 5-7-8 ਸਾਲ ਦੇ ਬੱਚੇ ਮੂੰਹ ਤੇ ਮਾਤਮ ਕਰੇ ਦੇ ਬੈਠੇ ਮੂੰਹ ਤੇ ਮਾਤਮ ਨਹੀਂ ਕਰਨਾ ਪੁੱਛੋ ਸੈਯਦਾ ਦਾ ਕਿਉਂ ਨਹੀਂ ਕਰਨਾ ਜਿਹੜਾ ਕੁਬਾਲ ਮੂੰਹ ਤੇ ਮਾਤਮ ਕਰੇ ਦੇ ਮੈਂ ਕੁ ਹੁਸੈਨ ਮਜ਼ਲੂਮ ਦੀ ਮਜ਼ਲੂਮ ਦੀ ਦੇ ਰੁਸਾਰਾ ਤੇ ਯਾਦ ਆਵੇ ਨੇ ਜਿਹੜੀ ਰੋ ਰਵਾ ਦੀ ਸਜਾਦ ਉਹ ਬਾਬੇ ਦੇ ਕਾਤਲ ਖੁਆਖ ਮੇਰੇ ਰੁਖਸਾਰਾ ਤੇ ਨਾ ਮਾਰੇ ਜਿਹੜੀ ਆਦੀ ਆਈ ਮੇਰੇ ਰੁਖਸਾਰ ਫਟ ਗਏ ਅਲਮਾਨ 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 ਤੈਨੂੰ ਤੇਰੇ ਸਵਾਲ ਦਾ ਜਵਾਬ ਜੀ ਮੈਂ ਬਿਸਮਿਲ੍ਲਾ ਕਰਾਂ ਕਿਹੜੇ ਕਿਹੜੇ ਤੇਰੇ ਸਵਾਲ ਦਾ ਜਵਾਬ ਲੈਵਾਂ ਰੋ ਬਾਅਦ ਵਿੱਚ ਮਾਤਮ ਬਾਅਦ ਵਿੱਚ ਕਰੇ ਪਹਿਲੇ ਮੈਂ ਕੋਈ ਦੱਸਾਂ ਤੂੰ ਸੈਯਦ ਜਗਾਇਬ ਸੈਯਦ
غیر سیدے میں تیرا مشکور ہوں تو 1400 سالاں دے بعد میں سیدی زبان چ سن کے غیر سیدوں کے منہ تے ماتم پہ کھڑے نہ ہے اللہ جانے ہوئے آسمان زمین تے کیوں نہ رکھا زمین ختم کیوں نہ ہوئی جڑا اکبر دا بابا رے تے ہاتھ مرے نا حکل مار کے دے اکبر پیو رو لگی آئی جواب دے میری دید مک گئی جڑے کڑیل جوان بیٹھے ہو علی اکبر دے نوکر ماتمی جڑے بیٹھے ہو سار چاہو تے میں دیکھو میں نہ پڑھدا جو اکبر کی میں لتھا میں نہ پڑھدا جو حسین پتر دی لاج تے کی میں آئے کہلے سجے کہلے کھبے او محسن آباد بزرگاں دے درجات بلند ہونی تیڑا میڑا غریب مظلوم تے زخمی امام پترا مویا حسین پھیرا مویا حسین جڑا اکبر دی لاج تو چند قدم دور آئی ایک قاتل کنے پوچھا کتھے میرے نانے دیا شکلاں لڑکھائی ہن ماتم کرنا ہی تے میرے دیکھے او جڑے شیعہ سنی پچھو کھڑے ہو تھوڑے مولا حسین دا پتر علی اکبر نانے دیا شکلاں لائی جے نبی دا کلمہ پڑھ رہے ہیں اس نبی دیا شکلاں والائی اس منبر دی ذاتی قسم ہے جلے رسول دے پتر کربلا دے ٹبے اج پوچھا ہے ایک مینے شبیر دیا زلف وچ ہاتھ پائے رسالا تے تماچا مارا ہے اکبر دا بابا منہ دے بھار جھن پیا ہے یا خیمہ چو این آئے اور آواز آندا ہے بھاویں اوکھا لکھائیں او کچھ بول اکبر پیو رو لگی آئی وچ Oh.